ਤੇ ਹੁਣ ਬਈ ਇਸ ਟਾਈਮ ਆਪਾਂ ਬਿਲਕੁਲ ਸਨੋਹ ਦੇ ਉੱਪਰ ਆ ਚੁੱਕੇ ਹਾਂ ਹਨਾ ਤੇ ਬਿਲਕੁਲ ਫੀਲ ਪਤਾ ਕੀ ਹੁੰਦੇ ਆ ਜਿੱਦਾਂ ਆਪਾਂ ਫਰਿੱਜਰ ਦੇ ਵਿੱਚ ਨਹੀਂ ਮੂੰਹ ਦਈਦਾ ਫਰਿੱਜ ਦੇ ਵਿੱਚ खजियार वाले रस्ते ठंड बहुत मैं तुम दस दा आ जिहड़ी मैं जैकेट पाई हुई है ये हैगी बई आखो बई -10 डिग्री वाली जैकेट पाई हुई मिनट कथ लेंदी करके थोड़ा जा बचा आ चलो आप चलते हूं अगे चलते हैं तो तुम स्नोफॉल दिखाना जी ये बई सारा डलहौजी पब्लिक स्कूल आ आ जिनी बाउंड्री हुई पी है ना ये सारा डलहौजी पब्लिक स्कूल आ वो सामने बिल्कुल मेन गेट आ डलहौजी पब्लिक स्कूल का बड़ा घेंट स्कूल आ डलहौजी का ये हजे रश इस करके घट आ क्योंकि टाइम होया जे 8 बजे तो आप 8 बजे निकल आए हैं तुम्हें मैं दसिया भी मैं जाना सी जॉब पर ड्यूटी सी मेरी तो हूँ ये रस्ता सीधा जाएगा खजियार नू तो आप चलते खजियार एक तुम मैं होर चीज़ दसदा तो डलहौजी आ के जेकर बाइक जी रेंट ते हायर करनी है तो भाई ये नंबर नोट कर सकते हो डलहौजी एडवेंचर मोटर बाइक रेंटल्स है ना नीचे नंबर दिते हुए ने ठीक है ये तुम नोट कर लो तो डलहौजी आके अपनी बाइक वगैरह आप लैके रेंट पर तो पूरा फंक्शन कर सकते हो तो हम अं रस्ते रुके हैं बई धुप चढ़ी है बड़ी सोहनी इधर बई जीप रखी हुई है अपनी फोटो फोटो खिचाओ फैमिली ना आते हो तो एक उपर आ जीप बाइक चा रहा फोटो खजियार वाले रस्ते सामने लिखा हुआ डलहौजी हिल टॉप स्कूल है ना यह भी आता बड़ा ही खूबसूरत जहा सीन है सवेर सवेर का टाइम हजे तक कोई व्हीकल वगैरह इतने नहीं शुरू होया होना रस्ता बड़ा घेंट आ थोड़ा जहां मैं रस्ता विखा एक्चुअली पहाड़ी इलाके जो आप करते हैं ना ड्राइव तो उदो थोड़ी जी केयरफुल ड्राइव करनी पैंती है ना आ स्कूल के बच्चे मैं लग रहे हैं जहाँ तक घर जा रहे हैं छुट्टिया के इदा का कोई सीन है क्योंकि स्नोफॉल होने वाली है इतने कल डलहौजी के बच्चे नहीं पढ़ते इतने बई पूरे इंडिया के बच्चे पढ़ने आते हैं ये इन्ना वधिया स्कूल आ लोग पाते हैं इतने तो आह सीन हैगा जी खजियार वाले रस्ते का बहुत वधिया सीन आ बहुत वधिया माहौल आ गाइस तुम वेख सकते हो बिलकुल इस टाइम हर पासे बर्फ ही बर्फ है ना स्नो ही स्नो आ एक्चुअली आप कार लैके होर उपर जा रहे थे बट रस्ते दे विच आपां नूं भाजी मिले ने सर क्या नाम है आपका सिकंदर सिंह कहां से हो आप हिमाचल से हो भाजी हुणा ने कार रोक के सानूं कहा भी अगे ना जायो क्योंकि जिहड़ी बर्फ जिहड़ी आ जम चुकी है तो बिल्कुल शीशा बन चुकी है तो जदों बर्फ जिहड़ी आ जम जांदी तो शीशा बन जांदी है बई उत्ते कार स्लिप बहुत हुंदी है ना सो आपां हुण बिल्कुल पिछे लाती है कार तो हुण अगों आपां पैदल ही वाक करांगे है ना सिकंदर जी बहुत बहुत शुक्रिया तुहाडा थैंक यू दिन चढ़िया होया तो मेरे नाल शाम तो भाई इदां दा माहौल आ कि इस टाइम बिल्कुल कंबणी छिड़ चुकी आ पूरी बर्फ आ पूरी हर पासे स्नो आ है ना क्योंकि रात को बहुत स्नोफॉल होया इत्थे ते अल्टीमेट नज़ारा वा है ना मैं तुहानू यही कहना कि भाई जे तुसीं आउणा न्यू ईयर ते तो तुसीं प्लान कर सकते हो डलहौजी का बट रश बहुत होना इत्थे है ना रश का ध्यान रख के आयो गाइस हुण आपां कर रहे हां ट्रैकिंग है ना तो ये ट्रैकिंग जिहड़ी आ आपां सवेरे सवेरे करदे पए आ एक तां मॉर्निंग वाक होगी तो दूसरी अपना स्नो का नज़ारा चल के लै रहे हैं तुर के है ना वेखो तुहाडे सामने अल्टीमेट सीन है बई अल्टीमेट है ना वाह भी वाह क्या बात है ये गाइस लून है जी हाँ वेखो ये बड़ा मोटा जिहा लून है ना तो ये छिड़कते पे है जी ये तो स्नो ते क्योंकि बई एक मिनट जे देखिए इन्होंने हाथ में पकड़ा हुआ इन्होंने हाथ के फड़िया हुआ लून तो ये मतलब कि क्यों क्यों छड़दे आ बर्फ के उत्ते बर्फ गालने के लिए बर्फ गालने के लिए कितनी देर च गल जाती है एक आधा पौना घंटा है आधा पौना घंटा लगता है तो बई जदों सुटते हैं ना स्नो के उत्ते इनू लून तो अद्धे पौने घंटे के जी बर्फ वो पिघल जाती है ना फिर गाड़ियाँ आराम से जा सकती है ना ओके ओके थैंक यू चौन लाल जी थैंक यू वेरी मच सो गाइस बहुत स्लिपरी जगह है ना डलहौजी के उत्ते आए आप लक्कड़ मंडी के इदा करके अपने सारे ने लैंसर गड्डियां लाइया हुई ने है ना बिल्कुल नाल जी करके सो दैट कि आने जाने वाले कोई परेशानी ना हो क्योंकि वैसे इतने पार्किंग नहीं हैगी इतना साइड पर लाइनियां पैंदियां तो चलो हुण अगे चलते हैं जी इदां वेख लो बई दुकाना के अगे अग उग ला के बैठे थे सारे है ना हिमाचल वाले तो हजे होर होनी है स्नोफॉल किदन होगी तो कोई पता नहीं बतेरी पी नहीं बई स्नो शूज है ये रेंट तो दें
ਰਹਿਣ ਦਿੰਦੇ ਹੋ ਓਕੇ ਓਕੇ ਸੋ ਬਾਈ ਇੱਕ ਆ ਦੁਕਾਨ ਆ ਤੇ ਬਾਈ ਨੇ ਅੱਗੇ ਲਾਏ ਹੋਏ ਆ ਸਨੋ ਸ਼ੂਜ਼ ਇਹ ਰਬੜ ਦੇ ਨੇ ਰਬੜ ਦੇ ਜੀ ਪਲਾਸਟਿਕ ਹੈ ਪਲਾਸਟਿਕ ਪਲਾਸਟਿਕ ਆ ਅੱਛਾ ਅੱਛਾ ਰਬੜ ਇਹ ਤੁਹਾਡੇ ਠੀਕ ਨਹੀਂ ਇਹ ਨਹੀਂ ਸਲਿਪ ਹੁੰਦੇ ਆ ਤਾਂ ਇਹ ਗੱਲ ਖੜੇ ਕਰ ਤੁਹਾਡੇ ਬੜਾ ਵਧੀਆ ਬੂਟ ਬਸ ਮੈਂ ਜੰਗਲ ਸ਼ੂਜ਼ ਲਾਏ ਹੋਏ ਆ ਜੀ ਸਪੈਸ਼ਲ ਬਰਫ ਵਾਸਤੇ ਸਨੋ ਦੇ ਵਿੱਚ ਪਾਉਣ ਵਾਸਤੇ ਇਹ ਕਦੀ ਇਹਨਾਂ ਨੇ ਧੋਖਾ ਨਹੀਂ ਦਿੱਤਾ ਲਿਬਰਟੀ ਦੀ ਆ ਜੀ ਇਹ ਵੈਰੀਅਰ ਬੂਟ ਤੇ ਇਹ ਕਦੀ ਸਲਿਪ ਨਹੀਂ ਹੁੰਦੇ ਦਿਨ ਲੱਗੇਗਾ ਅੱਜ ਹਨਾ डलौजी भी रह सकते बड़े होटल ने उथे पर जे तुसीं थोड़ा जिहा एडवेंचर थोड़ा फॉरेस्ट टाइप शहरां दी भीड़ भाड़ चों आ के जे तुसीं इत्थे रहना चाहुंदे खुली हवा दे विच हैना ते लक्कड़ मंडी बहुत सूटेबल आ लक्कड़ मंडी इज वेरी सूटेबल फॉर यू ऑल एंड ए बाई अपना की नाम आ आशीष बाई दा नीचे जिहड़ा हैगा कुशल गेस्ट हाउस आ बाई ने नंबर बोलता तुहानूं 9 4 7 2 3 2 4 5 ਇੱਥੇ ਰਾਤ ਨੂੰ ਬਹੁਤ ਸਨੋਫਾਲ ਹੋਈ ਸੀਗੀ ਓਏ ਹੋਏ ਬਾਈ ਵੇਖੋ ਨਜ਼ਾਰਾ ਸਰ ਉਹ ਬੋਰਡ ਲਗਾ ਕੁਸ਼ਲ ਗੈਸਟ ਹਾਊਸ ਉੱਪਰ ਅੱਛਾ ਓਕੇ ਓਕੇ ਅੱਛਾ ਜੀ ਆਪਕੀ ਜਗ੍ਹਾ ਸਾਰੀ ਇਹ ਆਪਣੀ ਨੀਚੇ ਸੂਪਰ ਤੱਕ ਆਪਣੀ ਨੀਚੇ ਮੇਰੇ ਫਾਦਰ ਮਦਰ ਹੈ ਯਾਰ ਕਿਆ ਮੈਂ ਇਹ ਕਲਰਫੁੱਲ ਆ ਜੇ ਉਹ ਬਾ ਸਾਮੀ ਜੀ ਸਾਮੀ ਆ ਗਏ ਆਰਾਮ ਸੇ ਜਾਏਗੇ ਬੋਰਡ ਨੀਚੇ ਲਗਾਇਆ ਓਕੇ ਓਕੇ ਲੋ ਗਾਇਸ ਹੁਣ ਆਪਾਂ ਜਾ ਰਹੇ ਹਾਂ ਨੀਚੇ ਤੇ ਫਨ ਹੋ ਰਿਹਾ ਪੂਰਾ ਧੁੱਪ ਉੱਥੋਂ ਤੱਕ ਧੁੱਪ ਆ ਗਈ ਆ ਤੇ ਹੁਣ ਇਹ ਨੀਚੇ ਵੀ ਆਏ ਨਹੀਂ ਤੇ ਬਰਫ਼ ਬਾਅਦ ਚ ਪੂਰੀ ਚਮਕਣੀ ਆ ਗਾਇਸ ਨੀਚੇ ਆ ਚੁੱਕੇ ਆ ਸਾਹਮਣੇ ਮੁਸਕਾਨ ਪੰਜਾਬੀ ਢਾਬਾ ਹੈ ਹਿਮਾਚਲੀ ਨੇ ਬਟ ਲਿਖਿਆ ਹੋਇਆ ਨੇ ਮੁਸਕਾਨ ਪੰਜਾਬੀ ਢਾਬਾ ਤੇ ਆਪਾਂ ਬਵਾਂਗੇ ਇੱਥੇ ਬਹਿਨੇ ਗਾਇਸ ਤੇ ਥੋੜੇ ਜਿਹੇ ਡੌਨ ਛੋਟ ਲੈਨੇ ਆ ਹਨਾ ਇਹ ਸਾਰੀ ਲੋਕੇਸ਼ਨ ਦੇ ਤੇ ਨਾਲੇ ਬਿੰਨੇ ਆ ਚਾਹ ਸਨੋਜ ਬੈਠੇ ਆ ਡਰੋਨ ਛੋਟ ਤੁਸੀਂ ਵੇਖੇ ਹੋਣਗੇ ਵਧੀਆ ਲੱਗੇ ਹੋਣਗੇ ਤੇ ਆ ਚਾਹ ਵਾ ਜੀ ਤੇ ਚਾਹ ਲੈ ਕੇ ਆਏ ਨੇ ਸਾਡੇ ਮਾਤਾ ਜੀ ਬੜੇ ਹੀ ਪਿਆਰ ਨਾਲ ਲੈ ਕੇ ਆਏ ਬਰਫ਼ ਦੇ ਵਿੱਚੋਂ ਬਰਫ਼ 'ਚ ਤੁਰਦੇ ਆਏ ਨੇ ਤੇ ਇਹ ਨੇ ਸਾਡੇ ਮਾਤਾ ਜੀ ਮਿਲੇ ਆ ਤੇ ਇਹਨਾਂ ਦਾ ਹੀ ਜਿਹੜੇ ਉੱਤੇ ਭਾਜੀ ਮਿਲੇ ਸੀ ਨਾ ਉਹਨਾਂ ਦੇ ਮਦਰ ਨੇ ਮਾਤਾ ਜੀ ਕੀ ਨਾਮ ਆਪਣਾ ਰਮਾ ਮਾਤਾ ਜੀ ਦਾ ਨਾਮ ਰਮਾ ਵਾ ਹੁਣ ਆਪਾਂ ਆਂਟੀ ਜੀ ਦੇ ਹੱਥਾਂ ਤੋਂ ਬਣੇ ਹੋਏ ਪਰੌਂਠੇ ਖਾਵਾਂਗੇ ਇਹ ਆਂਟੀ ਕਿਹੜੇ ਕਿਹੜੇ ਪਰੌਂਠੇ ਨੇ ਆਲੂ ਦੇ ਗੋਭੀ ਦੇ ਆਲੂ ਦੇ ਤੇ ਗੋਭੀ ਦੇ ਪਿਆਜ਼ ਵਾਲੇ ਵੀ ਹੈਗੇ ਆ ਹਾਂਜੀ ਪਿਆਜ਼ ਵਾਲੇ ਹਾਂਜੀ ਹਾਂਜੀ ਤੇ ਇੱਕ ਤੁਸੀਂ ਪਿਆਜ਼ ਵਾਲਾ ਇੱਕ ਗੋਭੀ ਵਾਲਾ ਤੇ ਇੱਕ ਪਿਆਜ਼ ਵਾਲਾ ਐਸ ਮਾਤਾ ਜੀ ਲਾਏ ਆ ਪਰੌਂਠੇ ਇਹ ਪਿਆਜ਼ ਵਾਲਾ ਇਹ ਪਿਆਜ਼ ਵਾਲਾ ਜੀ ਤੇ ਆ ਗੋਭੀ ਵਾਲਾ ਇਹ ਪਿਆਜ਼ ਵਾਲਾ ਇਹ ਗੋਭੀ ਵਾਲਾ ਡਰਾਉਣ ਆਪਾਂ ਥੋੜਾ ਜਿਹਾ ਸਾਈਡ ਤੇ ਕਰ ਦਈਏ ਹਨਾ ਤੇ ਇਹ ਹੈਗਾ ਜੀ ਹਿਮਾਚਲੀ ਅਚਾਰ ਬਿਲਕੁਲ ਵੇਖੋ ਖੱਟਾ ਮਿੱਠਾ ਤੇ ਆਹ ਸੀਨ ਆ ਬਈ ਸਨੋਫਾਲ ਦੇ ਵਿੱਚ ਪਰੌਂਠੇ ਖਾਣ ਦਾ ਜੋ ਨਜ਼ਾਰਾ ਬਈ ਉਹ ਅਲਟੀਮੇਟ ਆ ਹਨਾ ਚਲੋ ਜੀ ਗਾਇਸ ਵੇਖ ਲਓ ਤੁਸੀਂ ਵੀ ਆ ਪੂਰਾ ਰੋਡ ਆ ਹਨਾ ਤੇ ਇੱਥੇ ਇੱਕ ਉਹ ਬਲੈਰੋ ਲੱਗੀ ਆ ਉਹ ਤਾਂ ਦੂਜੀ ਪਿਕਅਪ ਆ ਤੇ ਇੱਥੇ ਇੱਕੋ ਗੱਡੀ ਲੱਗੀ ਹੋਈ ਤੁਹਾਨੂੰ ਕੌਣ ਸੀ ਡਰਾਈਵਰ ਕੌਣ ਸੀ ਹੈਂ ਕਾਸ਼ਦੀ ਨਹੀਂ ਨਹੀਂ ਕੌਣ ਸੀਗਾ ਤੁਹਾਡੇ ਚੋਂ ਉਹ ਗਿਆ ਅੱਛਾ ਪਰੇ ਆ ਤੇ ਬੀਬੀ 06 ਨੰਬਰ ਵੇਖਿਆ ਮੈਂ ਗੁਰਦਾਸਪੁਰ ਦੀ ਗੱਡੀ ਆ ਤੇ ਮੈਂ ਬਾਈ ਹੁਣਾਂ ਦਾ ਸੁਲਾ ਸੁਲਾ ਮਾਰੀ ਤੇ ਬਾਈ ਹੁਣਾਂ ਦੱਸਿਆ ਵੀ ਜਿੱਥੇ ਗੱਡੀ ਦਾ ਪੂਰਾ ਜਵਾਬ ਦੇ ਗਈ ਨਾ ਜਿੱਥੇ ਗੱਡੀ ਪੂਰੀ ਵੀ ਨਹੀਂ ਵੀ ਅੱਗੇ ਨਹੀਂ ਜਾ ਸਕਦੀ ਉੱਥੋਂ ਤੱਕ ਮੋੜ ਕੇ ਲਿਆਏ ਆਹ ਹੈਗੇ ਸਾਡੇ ਡਰਾਈਵਰ ਸਾਹਿਬ ਆਪਣੇ ਬਟਾਲੇ ਤੋਂ ਜੀ ਨਾ ਬਾਈ ਆਪਣਾ ਆਕਾਸ਼ਦੀਪ ਤੇ ਇੱਕ ਤੁਸੀਂ ਆਰਮੀ 'ਚ ਹੋ ਤੁਸੀਂ ਕਿੱਥੇ ਡਿਊਟੀ ਅੱਜ ਕੱਲ੍ਹ ਮੈਂ ਭਾਜੀ ਇਸ ਟਾਈਮ ਤੇ ਨਾਲ ਹੀ ਬਾਈ ਆਪਾਂ ਨੂੰ ਮਿਲੇ ਆ ਪਟਵਾਰੀ ਸਾਹਿਬ ਹਨਾ ਪਟਵਾਰੀ ਸਾਹਿਬ ਨੇ ਲੁਧਿਆਣੇ ਤੋਂ ਮੇਰਾ ਨਾਮ ਵੀਰੇ ਬਿਰਬਲ ਸਿੰਘ ਬਿਰਬਲ ਸਿੰਘ ਹਨਾ ਭਾਜੀ ਹੁਣੇ ਆਏ ਹੋਏ ਨੇ ਜ਼ਿਲ੍ਹੇ ਤੋਂ ਆ ਨਾਲ ਬੱਚੇ ਨੇ ਹਨਾ ਸਾਡੇ ਪਰੌਣਾ ਸਾਹਿਬ ਸੰਦਰੂਰ ਤੋਂ ਫੋਟੋਗ੍ਰਾਫਰ ਨੇ ਜੀ ਤੇ ਕਿਹੜਾ ਆਪਣਾ ਕੀ ਸ਼ਾਪ ਦਾ ਨਾਮ ਕੀ ਹੈ ਆਪਣੀ ਆਪਣਾ ਕੰਸਲ ਸਟੂਡੀਓ ਹੈ ਕੰਸਲ ਸਟੂਡੀਓ ਕੰਸਲ ਸਟੂਡੀਓ ਤੁਹਾਡੇ ਲੁਧਿਆਣੇ ਆਓ ਤੇ ਤੁਹਾਡਾ ਕੀ ਨਾਮ ਹੈ ਪਰਮਦੀਪ
ਇਹਦਾ ਨਾਮ ਹੈਗਾ ਜਪ ਜੀ ਕੀ ਨਾਮ ਆਪਣਾ ਜਪ ਨਾਮ ਦੱਸ ਦੋ ਨਾਮ ਤਾਂ ਦੱਸ ਦੋ ਜਪ ਜੀ ਤੂੰ ਮਜ਼ਾ ਆ ਰਿਹਾ ਸਨੋ ਦੇ ਵਿੱਚ ਇਹ ਕਹਿੰਦਾ ਸੀ ਸਨੋ ਤੇ ਜਾਣਾ ਪਾਪਾ ਯੈਸ ਨੋ ਤੇ ਕਰ ਦੋ ਤੇ ਨਾਲੇ ਇੱਕ ਇਹ ਸੈਂਚੂਰੀ ਆ ਹਨਾ ਕਾਲਾ ਟੌਪ ਸੈਂਚੂਰੀ ਹੈ ਤੇ ਆਹ ਵਾਲਾ ਰਸਤਾ ਜਿਹੜਾ ਜਾਂਦਾ ਇਹ ਸਿੱਧਾ ਕਾਲਾ ਟੌਪ ਨੂੰ ਜਾਂਦਾ ਸਾਡੇ ਕੋਲ ਟਾਈਮ ਹੈ ਨਹੀਂ ਨੈਕਸਟ ਵੀਡੀਓ ਦੇ ਵਿੱਚ ਟਾਈਮ ਕੱਢ ਕੇ ਆਵਾਂਗੇ ਤੇ ਤੁਹਾਨੂੰ ਦੱਸਾਂਗੇ ਤੇ ਹੁਣ ਬਈ ਇਸ ਟਾਈਮ ਆਪਾਂ ਬਿਲਕੁਲ ਸਨੋ ਦੇ ਉੱਪਰ ਆ ਚੁੱਕੇ ਹਾਂ ਹਨਾ ਤੇ ਬਿਲਕੁਲ ਫੀਲ ਪਤਾ ਕੀ ਹੁੰਦੇ ਆ ਜਿੱਦਾਂ ਆਪਾਂ ਫਰਿੱਜਰ ਦੇ ਵਿੱਚ ਨਹੀਂ ਮੂੰਹ ਦਈਦਾ ਫਰਿੱਜ ਦੇ ਵਿੱਚ ਉਹ ਵਾਲੀ ਫੀਲਿੰਗ ਆ ਰਹੀ ਹੈ ਸੋ ਟੋਟਲੀ ਫਨ ਆ ਪਰ ਕਿ ਵਧੀਆ ਲੋਕੇਸ਼ਨ ਇਹਨੂੰ ਆਪਾਂ ਕੀ ਕਹਿ ਸਕਦੇ ਹਾਂ ਇਹਨੂੰ ਆਪਾਂ ਸਵਿਜ਼ਰਲੈਂਡ ਆਫ ਇੰਡੀਆ ਕਹਿ ਸਕਦੇ ਹਾਂ ਇਸ ਟਾਈਮ 'ਤੇ ਥੋੜ੍ਹਾ ਜਿਹਾ ਰੰਗ ਪਿਆ ਸੀ ਸ਼ਾਮ ਕਹਿੰਦਾ ਵੀ ਮੈਂ ਰੰਗ ਦੇ ਨਾਲ ਸ਼ਾਮ ਲਿਖਣਾ ਨਹੀਂ ਨਹੀਂ ਸ਼ਾਮ ਗੱਲ ਨਹੀਂ ਬੰਨੀ ਹੁਣੇ ਭਾਜੀ ਹੁਣੇ ਮਿਲੇ ਨੇ ਬੇਸਿਕਲੀ ਗੁਜਰਾਤ ਤੋਂ ਨੇ ਬਟ ਮਹਾਰਾਸ਼ਟਰ ਤੋਂ ਆਏ ਬੰਬੇ ਤੋਂ ਤੇ ਭਾਜੀ ਹੁਣੇ ਸੈਲਫੀਆਂ ਸੁਲਫੀਆਂ ਲੈ ਰਹੇ ਸੀਗੇ ਤੇ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਵੇਟ ਕਰੋ ਮੈਂ ਤੁਹਾਡੇ ਥੋੜੇ ਸ਼ਾਰਟ ਲਾ ਦੇਣਾ ਤੇ ਬੜਾ ਵਧੀਆ ਲੱਗਾ ਮਿਲ ਕੇ ਬਾਈ ਕਿਆ ਨਾਮ ਹੈ ਆਪਕਾ ਨਿਸਰਗ ਹਾਂ ਨਿਸਰਗ ਨਿਸਰਗ ਅਰੇ ਵਾਹ ਭਾਈ ਇਟਸ ਵੈਰੀ ਯੂਨੀਕ ਨੇਮ ਔਰ ਦੀਦੀ ਆਪਕਾ ਨਿਕਿਤਾ ਨਿਕਿਤਾ ਤੋ ਆਪ ਕਹਾਂ ਸੇ ਆਏ ਹੋ ਬੰਬਈ तो फर्स्ट टाइम एड्रो जी हाँ ओके ओके कैसा लग रहा है एकदम बढ़िया और आगे का भी कहीं प्लान है क्या धर्मशाला जाके आए और दरावजी कल अमृतसर चलेंगे अच्छा कल अमृतसर जाओगे गोल्डन टेम्पल यस है ना ऐसा तो भाई हो ही नहीं सकता कि कोई आए पंजाब में और गोल्डन टेम्पल के दर्शन किए बिना चले जाए तो भाई ठीक है बढ़िया लगा आपको पंजाबी मोटर व्लॉगर इज माय यूट्यूब चैनल सॉरी पंजाबी मोटर व्लॉगर ओके थैंक यू सब्सक्राइब एंड यस यस हुण सारे निकल गए जी ਤੇ ਮੈਂ ਤੇ ਸ਼ਾਮ ਰਹਿ ਗਏ ਆ ਕੱਲੇ ਠੀਕ ਹੈ ਸ਼ਾਮ ਦੀ ਕੋਈ ਸਨਸ਼ਾਈਨ ਦਾ ਡੇ ਮੂਨ ਸ਼ਾਈਨ ਦਾ ਨਾਈਟ ਜੂ ਸ਼ਾਈਨ ਮਾਈ ਹਾਰਟ ਜੂ ਸ਼ਾਈਨ ਮਾਈ ਹਾਰਟ ਐਵਰੀ ਡੇ ਐਵਰੀ ਨਾਈਟ ਓਏ ਹੋਏ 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 ਕਿਆ ਹੀ ਬਾਤ ਹੈ ਕਿਆ ਹੀ ਬਾਤ ਹੈ ਜੂ ਸ਼ਾਈਨ ਮਾਈ ਹਾਰਟ ਤੂੰ ਮੇਰੇ ਦਿਲ ਮੇ ਚਮਕਤੀ ਹੈ ਐਵਰੀ ਡੇ ਐਵਰੀ ਨਾਈਟ ਹਰ ਦਿਨ ਹਰ ਰਾਤ ਤਾਂ ਅਸੀਂ ਵੀ ਕਿਤੇ ਚਮਕਦੇ ਹਾਂ ਕਿ ਨਹੀਂ ਲਵ ਯੂ ਸੋ ਗਾਇਜ਼ ਕਾਫੀ ਮਜ਼ਾ ਆਇਆ ਆਪਾਂ ਕੱਲ੍ਹ ਦੁਪਹਿਰੇ ਚੱਲੇ ਸੀਗੇ 2:15 ਵਜੇ ਰਾਤ ਨੂੰ ਆਪਾਂ ਪੁੱਜ ਗਏ ਸੀਗੇ 7:30 ਵਜੇ ਆ ਕੇ ਸਪਰਿੰਗ ਹੋਟਲ ਲਿਆ ਸਪਰਿੰਗ ਹੋਟਲ 'ਚ ਖਾਣਾ ਖੁਣਾ ਖਾਧਾ ਗਾਣਾ ਗੁਣਾ ਬੋਲਿਆ ਜੋ ਵੀ ਸੀਗਾ ਹੈ ਨਾ ਸੀਨ ਅਤੇ ਮੋਰਨਿੰਗ ਹੁਣ ਉੱਠੇ ਹਾਂ ਅਤੇ ਮੋਰਨਿੰਗ ਆ ਕੇ ਇੱਥੇ ਸਨੋ ਵੇਖਣ ਆ ਗਏ ਕਿਉਂਕਿ ਰਾਤ ਨੂੰ ਸਨੋਫਾਲ ਬਹੁਤ ਹੋਈ ਸੀਗੀ ਹੈ ਨਾ ਅਤੇ ਹੁਣ ਬਈ ਟਾਈਮ ਹੋ ਗਿਆ ਵਾਪਸ ਜਾਣ ਦਾ ਜਾ ਕੇ ਬਈ ਡਿਊਟੀ 'ਤੇ ਵੀ ਜਾਣਾ ਹੈ ਨਾ ਅਤੇ ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਬਈ ਵੀਡੀਓ ਵਧੀਆ ਲੱਗੀ ਹੋਏ ਤਾਂ ਬਈ ਵੀਡੀਓ ਨੂੰ ਜ਼ਰੂਰ ਲਾਈਕ ਅਤੇ ਸ਼ੇਅਰ ਕਰ ਦਿਓ ਰੀਜ਼ਨ ਕੀ ਆ ਇੱਕ ਬਈ ਇੱਕ ਮੇਰੀ ਹੋਰ ਬਾਈ ਰਿਕੁਐਸਟ ਆ ਤੁਸੀਂ ਵੀਡੀਓ ਵੇਖ ਲੈਂਦੇ ਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਬਈ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਕਿਉਂਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਨੋਫਾਲ ਬਹੁਤ ਜ਼ਿਆਦਾ ਹੋਣੀ ਹੈ ਹੈ ਨਾ ਅਤੇ ਤੁਹਾਨੂੰ ਹੋਰ ਵੀ ਵਧੀਆ ਵਧੀਆ ਥਾਵਾਂ ਦੱਸਾਂਗੇ ਅਤੇ ਕਿਸ ਤਰ੍ਹਾਂ ਆਉਣਾ ਉਹ ਵੀ ਤੁਹਾਨੂੰ ਦੱਸਾਂਗੇ ਕਿੱਥੇ ਤੁਸੀਂ ਸਟੇਅ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ ਸੋ ਬਈ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤਦ ਤੱਕ ਲਈ ਸਤਿ ਸ਼੍ਰੀ ਅਕਾਲ